ਸਾਰਿਆਂ ਨੂੰ ਜੈ ਸ਼ੁਗੀ। ਅਸੀਂ ਅੱਜ ਇੱਕ ਨਵਾਂ ਸੀਰੀਜ਼ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਪ੍ਰਭੂ ਦੀ ਮਦਦ ਮੰਗੀਏ, ਪਰਮੇਸ਼ੁਰ ਦੀ ਆਸ਼ੀਸ਼ ਮੰਗੀਏ ਕਿ ਪ੍ਰਭੂ ਸਾਨੂੰ ਰੋਸ਼ਨੀ ਦੇਵੇ, ਵਿਸ਼ਵਾਸ ਦੀਆਂ ਗੱਲਾਂ ਨੂੰ ਡੂੰਘਿਆਈ ਦੇ ਵਿੱਚ ਸਮਝਣ ਦੇ ਲਈ। ਅਬ ਅਸੀਂ ਪ੍ਰਾਰਥਨਾ ਕਰੀਏ। ਪਿਆਰੇ ਪ੍ਰਭੂ ਜੀ, ਅਸੀਂ ਤੇਰਾ ਧੰਨਵਾਦ ਅਤੇ ਸ਼ੁਕਰ ਕਰਦੇ ਹਾਂ। ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਤੇਰੀ ਰੋਸ਼ਨੀ ਸਾਡੇ ਦਿਮਾਗ, ਸਾਡੇ ਦਿਲ ਨੂੰ ਭਰਪੂਰ ਕਰੇ, ਵਿਸ਼ਵਾਸ ਦੀਆਂ ਗੱਲਾਂ ਜੋ ਸਾਡੇ ਲਈ ਜ਼ਰੂਰੀ ਹੈ, ਜੋ ਪ੍ਰਭੂ ਯੇਸ਼ੂ ਤੂੰ ਸਾਡੇ ਉੱਤੇ ਪ੍ਰਗਟ ਕੀਤਾ ਹੈ ਅਤੇ ਕਲੀਸੀਆ ਦੇ ਰਾਹੀਂ ਸਾਡੇ ਲਈ ਦਿੱਤਾ ਹੈ, ਇਸ ਨੂੰ ਸਮਝ ਕੇ, ਸਵੀਕਾਰ ਕਰਕੇ ਉਸ ਵਿਸ਼ਵਾਸ ਦੇ ਵਿੱਚ ਜੀਵਨ ਬਿਤਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਆਸ਼ੀਸ਼ ਦੇ ਦਿਓ। ਵਿਸ਼ੇਸ਼ ਕਰਕੇ ਪ੍ਰਾਰਥਨਾ ਭਵਨ TV ਦੇ ਰਾਹੀਂ ਜੋ ਇਹ ਕਲਾਸ ਦੇ ਵਿੱਚ ਹਾਜ਼ਰ ਹੁੰਦਾ ਹੈ, ਵਿਸ਼ਵਾਸ ਦੀਆਂ ਗੱਲਾਂ ਨੂੰ ਹੋਰ ਜ਼ਿਆਦਾ ਸਮਝਣਾ ਚਾਹੁੰਦਾ ਹੈ, ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਪ੍ਰਭੂ ਜੀ ਆਪਣੇ ਆਸ਼ੀਸ਼ ਭਰੀਆ ਹੱਥ ਨਾਲ ਸੰਭਾਲ, ਰੋਸ਼ਨੀ ਨਾਲ ਭਰਪੂਰ ਕਰ ਅਤੇ ਪਿਆਰ ਦੇ ਵਿੱਚ ਹੋਰ ਉਹਨਾਂ ਨੂੰ ਬੜਾਵੋ, ਤਾਂ ਕਿ ਅਸੀਂ ਵਿਸ਼ਵਾਸ ਦੇ ਵਿੱਚ ਇਸ ਸੰਸਾਰ ਦੇ ਵਿੱਚ ਜੀਵਨ ਬਿਤਾਵੇ ਅਤੇ ਸੁਰਗ ਦੇ ਵਿੱਚ ਵਾਅਦੇ ਕੀਤੇ ਮਹਿਮਾ ਦੇ ਲਈ ਯੋਗ ਬਣ ਜਾਵੇ। ਅਸੀਂ ਮੰਗਦੇ ਹਾਂ ਆਪਣੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ, ਆਮੇਨ। ਮਸੀਹ ਵਿੱਚ ਪਿਆਰੇ ਭਰਾਵੋ ਅਤੇ ਭੈਣੋ, ਮੈਂ ਸਭ ਤੋਂ ਪਹਿਲਾਂ ਆਪਕੋ ਇਹ ਕਿਤਾਬ ਦਿਖਾਉਣਾ ਚਾਹੁੰਦਾ ਹਾਂ। ਇਹ ਕਿਤਾਬ ਕੋ ਠੀਕ ਸੇ ਆਪ ਦੇਖ ਸਕਤੇ ਹੋ। ਇਸਮੇ ਲਿਖਾ ਹੈ ਕੈਟੇਕਿਜ਼ਮ ਆਫ ਦਾ ਕੈਥੋਲਿਕ ਚਰਚ, ਯਾਨੀ ਕੈਥੋਲਿਕ ਕਲੀਸੀਆ ਦੀ ਤਲੀਮ। ਕੈਥੋਲਿਕ ਕਲੀਸੀਆ ਦੀ ਤਲੀਮ ਜੋ ਹੈ ਪ੍ਰਭੂ ਯੇਸ਼ੂ ਤੋਂ ਆਰੰਭ ਹੋਇਆ ਹੈ। ਜਦੋਂ ਮਸੀਹ ਕਹੇਗਾ ਕਿ ਪ੍ਰਭੂ ਯੇਸ਼ੂ ਤੋਂ ਇਹ ਆਰੰਭ ਹੋਇਆ ਹੈ, ਪ੍ਰਭੂ ਯੇਸ਼ੂ ਦੇ ਬਾਰੇ ਪਵਿੱਤਰ ਬਾਈਬਲ ਦੇ ਵਿੱਚ ਜੋ ਲਿਖਤਾ ਹੈ ਪੁਰਾਣੇ ਨੇਮ ਦੇ ਵਿੱਚ ਹੈ, ਯਾਨੀ ਜਿਵੇਂ ਸੰਤ ਯੂਹੰਨਾ ਆਪਣੀ ਅੰਜੀਲ ਵਿੱਚ ਕਹੇਗਾ ਆਦੀ ਵਿੱਚ ਜਿਹੜਾ ਸ਼ਬਦ ਸੀ ਜੋ ਮਨੁੱਖ ਬਣ ਕੇ ਸੰਸਾਰ ਦੇ ਵਿੱਚ ਪ੍ਰਗਟ ਹੋਇਆ, ਉਸ ਪ੍ਰਭੂ ਯੇਸ਼ੂ ਮਸੀਹ ਦੇ ਰਾਹੀਂ ਪ੍ਰਗਟ ਕੀਤੇ ਗਏ ਉਹਨਾਂ ਗੱਲਾਂ ਹੈ ਜੋ ਸਾਨੂੰ ਵਿਸ਼ਵਾਸ ਕਰਨਾ ਜ਼ਰੂਰੀ ਹੈ। ਵਿਸ਼ਵਾਸ ਕਰਨਾ ਜ਼ਰੂਰੀ ਦਾ ਮਤਲਬ ਸਾਡਾ ਕੀ ਵਿਸ਼ਵਾਸ ਹੈ। ਕਈ ਵਾਰੀ ਲੋਕ ਪੁੱਛਦਾ ਹੈ ਈਸਾਈਆਂ ਦਾ ਕੀ ਵਿਸ਼ਵਾਸ ਹੈ, ਈਸਾਈ ਹੋਣ ਦਾ ਕੀ ਮਤਲਬ ਹੈ, ਪ੍ਰਭੂ ਯੇਸ਼ੂ ਨੂੰ ਸਵੀਕਾਰ ਕਰਨ ਦਾ ਕੀ ਮਕਸਦ ਹੈ, ਉਸਦਾ ਕੀ ਉਦੇਸ਼ ਹੈ। ਕਲੀਸੀਆ ਦੇ ਵਿੱਚ ਜਿਹੜਾ ਵਿਸ਼ਵਾਸ ਸਾਨੂੰ ਮਿਲਾ ਹੈ ਯੇਸ਼ੂ ਮਸੀਹ ਦੇ ਵਿੱਚੋਂ, ਇਹ ਪ੍ਰਭੂ ਯੇਸ਼ੂ ਦੇ ਮੂੰਹ ਵਿੱਚੋਂ ਜੋ ਰਸੂਲ ਲੋਕ ਡਾਇਰੈਕਟਲੀ ਸਿੱਧੇ ਜੋ ਸੁਣਿਆ ਸੀ ਅਤੇ ਉਹਨਾਂ ਨੇ ਉਹੀ ਜੋ ਗੱਲਾਂ ਉਹਨੇ ਸੁਣਾ, ਉਹਨੇ ਦੇਖਾ ਅਤੇ ਅਨੁਭਵ ਕੀਤਾ, ਜਿਵੇਂ ਸੰਤ ਯੂਹੰਨਾ, ਸੰਤ ਪਤਰਸ ਸਾਨੂੰ ਦੱਸਣਗੇ, ਉਹ ਆਪਣੇ ਸੁਣਨ ਵਾਲਿਆਂ ਦੇ ਸਾਹਮਣੇ ਉਹਨਾਂ ਨੇ ਪੇਸ਼ ਕੀਤਾ। ਪੰਤਕੁਸਤਾ ਦੇ ਤਿਉਹਾਰ ਤੋਂ ਬਾਅਦ ਛੇਲੇ ਲੋਕ ਦੁਨੀਆ ਦੇ ਕੋਨੇ ਕੋਨੇ ਜਾ ਕੇ ਪ੍ਰਚਾਰ ਕਰਨਾ ਸ਼ੁਰੂ ਕੀਤਾ ਪ੍ਰਭੂ ਯੇਸ਼ੂ ਮਸੀਹ ਦੇ ਬਾਰੇ ਕਿ ਯੇਸ਼ੂ ਮਸੀਹ ਜਿੰਦਾ ਹੈ, ਮੁਰਦਿਆਂ ਵਿੱਚੋਂ ਜੀ ਉੱਠਿਆ ਹੈ ਅਤੇ ਇਸੇ ਤਰ੍ਹਾਂ ਜਿੰਦਾ ਹੋ ਕੇ ਉਹ ਸਾਨੂੰ ਜੀਵਨ ਦਿੰਦਾ ਹੈ। ਇਸ ਕਰਕੇ ਹੁਣ ਸਾਨੂੰ ਪਾਪ ਦੇ ਹਨੇਰੇ ਦੇ ਵਿੱਚ ਅਤੇ ਗੁਲਾਮੀ ਦੇ ਵਿੱਚ ਰਹਿਣ ਦੀ ਜ਼ਰੂਰਤ ਨਹੀਂ। ਪ੍ਰਭੂ ਯੇਸ਼ੂ ਸਾਡੇ ਲਈ ਨਵਾਂ ਜੀਵਨ ਹੈ,
ਪ੍ਰਭੂ ਯੇਸ਼ੂ ਮੁਰਦਿਆਂ ਵਿੱਚੋਂ ਜੀ ਉੱਠ ਕੇ ਸੁਰਗ ਦੇ ਵਿੱਚ ਉਹਦਾ ਬਾਪ ਦੇ ਸੱਜੇ ਵਿਰਾਜਮਾਨ ਹੈ ਅਤੇ ਉਹ ਸਾਡੇ ਲਈ ਉੱਥੇ ਖੁਦਾ ਬਾਪ ਦੇ ਅੱਗੇ ਪ੍ਰਾਰਥਨਾ ਦੁਆ ਕਰ ਰਿਹਾ ਹੈ। ਇਸ ਕਰਕੇ ਵਿਸ਼ਵਾਸੀ ਲੋਕ ਹਿੰਮਤ ਰੱਖਣਾ ਚਾਹੀਦਾ ਹੈ, ਵਿਸ਼ਵਾਸ ਦੇ ਵਿੱਚ ਚੱਲਣਾ ਚਾਹੀਦਾ ਹੈ। ਵਿਸ਼ਵਾਸੀ ਲੋਕਾਂ ਨੂੰ ਜਿਵੇਂ ਕਿ ਵਿਸ਼ਵਾਸ ਦੇ ਵਿੱਚ ਅੱਗੇ ਵੱਖ ਵੱਖ ਜੋ ਪੀੜ੍ਹੀਆਂ ਆਉਣਾ ਸ਼ੁਰੂ ਹੋ ਗਿਆ, ਰਜ਼ੂ ਲੋਕਾਂ ਦੇ ਸਮਾਂ ਜਦੋਂ ਸਮਾਪਤ ਹੋ ਗਿਆ, ਅਗਲੇ ਪੀੜ੍ਹੀ ਵਿਸ਼ਵਾਸ ਸੰਗਤ ਦੀ ਅਗਵਾਈ ਕਰਨਾ ਸ਼ੁਰੂ ਕੀਤਾ ਅਤੇ ਇਸੇ ਤਰ੍ਹਾਂ ਕਲੀਜ਼ੀਆ ਦੇ ਇੱਕ ਰਵਾਇਤ ਸਾਡੇ ਸਮੇਂ ਤੱਕ ਰਿਹਾ ਹੈ। ਇਸ ਕਰਕੇ ਪਰਮੇਸ਼ੁਰ ਨੇ ਜੋ ਗੱਲਾਂ ਪ੍ਰਗਟ ਕੀਤਾ ਹੈ ਪੁਰਾਣੇ ਸਮੇਂ ਤੋਂ ਲੈ ਕੇ, ਜਿਵੇਂ ਕਿ ਬਰਾਣੀਆਂ ਦੇ ਗ੍ਰੰਥ ਦੇ ਪਹਿਲੇ ਬਾਬ ਦੀ ਪਹਿਲੇ ਵਿੱਚ ਲਿਖਿਆ ਹੈ, ਪੁਰਾਣੇ ਸਮੇਂ ਤੋਂ ਲੈ ਕੇ ਪਰਮੇਸ਼ੁਰ ਸਾਡੇ ਨਾਲ ਗੱਲ ਕਰ ਰਿਹਾ ਸੀ, ਪਰ ਇੰਨਾ ਅੰਤਿਮ ਸਮੇਂ ਦੇ ਵਿੱਚ ਉਸਨੇ ਆਪਣੇ ਪੁੱਤਰ ਦੇ ਰਾਹੀਂ ਸਾਡੇ ਨਾਲ ਬੋਲਿਆ ਅਤੇ ਪ੍ਰਭੂ ਯੇਸ਼ੂ ਮਸੀਹ ਦੇ ਰਾਹੀਂ ਸਾਡੇ ਨਾਲ ਗੱਲ ਕਰਨ ਦੇ ਨਾਲ ਜੋ ਪ੍ਰਗਟਾਵਾ ਪਰਮੇਸ਼ੁਰ ਨੇ ਆਪਣੇ ਬਾਰੇ ਜੋ ਕਰਨਾ ਸੀ, ਬਹੁਤ ਸੰਤ ਲੋਕ ਕਹੇਗਾ ਕਿ ਇਹ ਪੂਰਾ ਹੋ ਗਿਆ। ਹੁਣ ਪ੍ਰਭੂ ਯੇਸ਼ੂ ਮਸੀਹ ਤੱਕ ਜਿਹੜੀਆਂ ਗੱਲਾਂ ਪਰਮੇਸ਼ੁਰ ਨੇ ਸਾਡੇ 'ਤੇ ਪ੍ਰਗਟ ਕੀਤਾ ਹੈ, ਇਹਨਾਂ ਗੱਲਾਂ ਨੂੰ ਡੂੰਘਾਈ ਦੇ ਵਿੱਚ ਸਮਝਣਾ, ਇਸ ਨੂੰ ਹਰ ਰੋਜ਼ ਹੋਰ ਜ਼ਿਆਦਾ ਸਮਝਣ ਦੇ ਲਈ ਕੋਸ਼ਿਸ਼ ਕਰਨਾ। ਇਸੇ ਤਰ੍ਹਾਂ ਜੋ ਗੁਪਤ ਭੇਦਾਂ ਪ੍ਰਭੂ ਨੇ ਜਿਵੇਂ ਕਿ ਤਮਜ਼ੀਲ ਦੇ ਰਾਹੀਂ ਸਾਡੇ ਸਾਹਮਣੇ ਰੱਖਿਆ ਹੈ, ਜਾਂ ਜੋ ਸਿੱਖੀਆਂ ਅਜੇ ਸਾਨੂੰ ਪੂਰੀ ਤਰ੍ਹਾਂ ਪਤਾ ਨਹੀਂ ਲੱਗਾ, ਇਸ ਦੇ ਬਾਰੇ ਹੋਰ ਡੂੰਘਾਈ ਦੇ ਵਿੱਚ ਸੋਚ ਵਿਚਾਰ ਕਰਨਾ, ਸਿੱਖਣਾ ਅਤੇ ਅਗਲੇ ਪੀੜ੍ਹੀ ਨੂੰ ਸਿਖਾਉਣਾ, ਇਹ ਵਿਸ਼ਵਾਸੀਆਂ ਦੀ ਜ਼ਿੰਮੇਵਾਰੀ ਹੈ। ਇਹ ਜ਼ਿੰਮੇਵਾਰੀ ਕਲੀਸੀਆ ਦੀ ਆਗੂਆਂ ਨੂੰ ਸ਼ੁਰੂ ਤੋਂ ਮਿਲਿਆ ਹੈ, ਪ੍ਰਭੂ ਯੇਸ਼ੂ ਤੋਂ ਮਿਲਿਆ ਆਗਿਆ ਹੈ, ਜਾਵੋ ਸਿੱਖਿਆ ਦੇਵੋ ਅਤੇ ਵਿਸ਼ਵਾਸ ਦੀ ਪਾਲਣਾ ਕਰਨੀ ਸਿਖਾਵੋ। ਪ੍ਰਭੂ ਯੇਸ਼ੂ ਚੇਲਿਆਂ ਨੂੰ ਆਖਰੀ ਜੋ ਆਗਿਆ ਦਿੱਤਾ ਇਹੀ ਹੈ, ਮਰਕੁਸ ਦੀ ਅੰਜੀਲ ਦੇ ਵਿੱਚ 16 ਬਾਬ ਦੇ ਵਿੱਚ ਲਿਖਿਆ, ਦਿਲੂਕਾ ਦੇ ਅੰਜੀਲਕਾਰ ਵੀ ਇਹ ਦੱਸੇਗਾ ਕਿ ਜਾਵੋ ਸਾਰੇ ਕੌਮਾਂ ਨੂੰ ਸਿੱਖਿਆ ਦੇਵੋ ਅਤੇ ਉਹਨਾਂ ਨੂੰ ਜੋ ਸਿੱਖਿਆ ਦਿੱਤਾ ਹੈ ਉਸ ਦੀ ਪਾਲਣਾ ਕਰਨੀ ਵੀ ਸਿਖਾਓ, ਤੋ ਜਾਂ ਉਸ ਦੇ ਮੁਤਾਬਿਕ ਜਿਉਣਾ ਸਿਖਾਓ। ਸਿਰਫ ਜਾਣਕਾਰੀ ਪ੍ਰਾਪਤ ਕਰਨਾ ਕਾਫੀ ਨਹੀਂ ਹੈ, ਜਿਤਨੇ ਗਿਆਨ ਜੋ ਪ੍ਰਕਾਸ਼ ਪ੍ਰਭੂ ਤੋਂ ਮਿਲਿਆ ਹੈ ਉਸ ਦੇ ਮੁਤਾਬਿਕ ਜੀਵਨ ਬਿਤਾਉਣਾ ਅਤੇ ਉਸੇ ਤਰ੍ਹਾਂ ਪਰਮੇਸ਼ੁਰ ਦੇ ਆਪਣੇ ਜ਼ਿੰਦਗੀ ਦੇ ਹਿੱਸੇਦਾਰ ਹੋਣ ਦੇ ਲਈ ਇਨਸਾਨ ਜੋ ਅਜੇ ਤੱਕ ਬੇਉਮੀਦ ਨਾਲ ਜ਼ਿੰਦਗੀ ਗੁਜ਼ਾਰ ਰਿਹਾ ਸੀ, ਹੁਣ ਪ੍ਰਭੂ ਯੇਸ਼ੂ ਮਸੀਹ ਦੇ ਰਾਹੀਂ ਇਹ ਉਮੀਦ ਆ ਗਿਆ ਹੈ ਕਿ ਇਨਸਾਨ ਦੀ ਜ਼ਿੰਦਗੀ ਇਸ ਸੰਸਾਰ ਦੇ ਵਿੱਚ ਸਮਾਪਤ ਨਹੀਂ ਹੁੰਦਾ, ਜੀ ਉੱਠੇ ਮਸੀਹ ਦੇ ਨਾਲ ਉਹ ਜ਼ਿੰਦਾ ਹੋ ਕੇ ਹਮੇਸ਼ਾ ਦੀ ਜ਼ਿੰਦਗੀ ਖੁਦਾ ਬਾਪ ਦੇ ਨਾਲ ਬਿਤਾ ਸਕਦਾ ਹੈ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਜਦੋਂ ਸੰਤ ਪਾਪਾ ਜੌਨ 23 ਜੌਨ 23 ਨੇ ਜਦੋਂ 1959 ਦੇ ਵਿੱਚ ਜਦੋਂ ਕਾਉਂਸਿਲ ਬੁਲਾਇਆ, ਉਹ ਆਪਣੇ ਮਰਜ਼ੀ ਪ੍ਰਗਟ ਕੀਤਾ ਕਿ ਤਕਰੀਬਨ 2000 ਸਾਲ ਹੋ ਗਿਆ ਹੈ ਅੰਜੀਲ ਦੇ ਪ੍ਰਚਾਰ ਅਤੇ ਵੱਖ ਵੱਖ ਸਮੇਂ ਦੇ ਮੁਤਾਬਿਕ ਕਈ ਜਗ੍ਹਾ ਦੇ ਵਿੱਚ ਕਈ ਬਿਸ਼ਪ ਸਾਹਿਬਾਨ, ਕਈ ਗਿਆਨੀ ਲੋਕ ਸਿੱਖਿਆਵਾਂ ਦਿੱਤਾ ਹੈ, ਕਈ ਕਿਸਮ ਦੀ ਸਿੱਖਿਆਵਾਂ ਦੁਨੀਆ ਭਰ ਦੇ ਵਿੱਚ ਹੈ। ਸੰਤ ਬਾਬਾ ਜੌਨ 23 ਨੇ ਇਹ ਫੈਸਲਾ ਕੀਤਾ ਕਿ ਕਲੀਸੀਆ ਦੇ ਵਿੱਚ ਇੱਕ ਨਵੀਕਰਨ ਆਉਣਾ ਬਹੁਤ ਜ਼ਰੂਰੀ ਹੈ ਅਤੇ ਇਸ ਨਵੀਨੀਕਰਨ ਦੇ ਲਈ ਉਹਨਾਂ ਨੇ ਘੋਸ਼ਣਾ ਕੀਤਾ, ਮੈਂ ਚਾਹੁੰਦਾ ਹਾਂ ਕਿ ਇੱਕ ਕਾਉਂਸਿਲ ਬੁਲਾ ਦਿੱਤਾ ਜਾਵੇ ਅਤੇ ਇਹ ਕਾਉਂਸਿਲ ਨੂੰ ਵੈਟੀਕਨ ਕਾਉਂਸਿਲ ਦੂਜਾ ਆਖਿਆ ਜਾਂਦਾ ਹੈ ਕਿਉਂਕਿ ਇਹ ਕਾਉਂਸਿਲ ਹੋਇਆ ਵੈਟੀਕਨ ਦੇ ਵਿੱਚ, ਪਹਿਲਾ ਇੱਕ ਵੈਟੀਕਨ ਕਾਉਂਸਿਲ ਹੋਇਆ ਸੀ, ਇਸ ਕਰਕੇ ਇਹ ਹੋ ਗਿਆ ਦੂਸਰਾ ਕਾਉਂਸਿਲ ਜੋ ਵੈਟੀਕਨ ਦੇ ਵਿੱਚ ਹੋ ਗਿਆ ਹੈ ਅਤੇ ਇਸ ਕਾਉਂਸਿਲ ਵਿਸ਼ੇਸ਼ ਹੈ ਕਿਉਂਕਿ ਉਹ ਇਕਿਊਮੈਨਿਕਲ ਕਾਉਂਸਿਲ ਗਿਆ, ਯਾਨੀ ਪੂਰਨ ਤੌਰ 'ਤੇ ਸਾਰੇ
ਵਿਸ਼ਵਾਸ ਆਉਣ ਦੀ ਅਤੇ ਆਗੂ ਆਉਣ ਦੀ ਇਕਾਹਟ ਦੇ ਵਿੱਚ ਕਲੀਸੀਆ ਫਿਰ ਸੋਚ ਵਿਚਾਰ ਕਰਨ ਦਾ ਇੱਕ ਕਾਉਂਸਲ ਸੀ। ਇਸ ਕਾਉਂਸਲ ਦਾ ਉਦੇਸ਼, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਕਾਉਂਸਲ ਜਦੋਂ ਬੁਲਾਇਆ ਜਾਂਦਾ ਸੀ, ਅਕਸਰ ਇਸ ਮਕਸਦ ਨਾਲ ਸੀ ਕਿ ਕਿਸੇ ਨੇ ਕੋਈ ਗਲਤ ਸਿੱਖਿਆ ਦਿੱਤਾ, ਉਸਨੂੰ ਕੰਡਮ ਕਰਨ ਦੇ ਲਈ, ਉਸਨੂੰ ਇਨਕਾਰ ਕਰਨ ਦੇ ਲਈ ਕਾਉਂਸਲ ਇਕੱਠੇ ਹੋ ਕੇ ਅਤੇ ਫਿਰ ਸੱਚਾ ਸਿੱਖਿਆ ਜੋ ਹੈ ਪੇਸ਼ ਕਰਨ ਦੇ ਲਈ ਇਕੱਠੇ ਹੁੰਦਾ ਸੀ। ਪਰ ਇਸ ਕਾਉਂਸਲ ਦਾ ਉਦੇਸ਼ ਉਹ ਨਹੀਂ ਸੀ। ਇਸ ਕਾਉਂਸਲ ਦਾ ਉਦੇਸ਼ ਸਾਡੇ ਸਮੇਂ, ਜਿਵੇਂ ਕਿ ਜੋ 19 ਸਦੀ ਖਤਮ ਹੋ ਗਿਆ ਹੈ ਪਿੱਛੇ, ਤੋ 20 ਸਦੀ ਆ ਗਿਆ ਹੈ, ਇਸ ਸਦੀ ਦੇ ਵਿੱਚ ਸਾਡੇ ਸਮੇਂ ਦੇ ਮੁਤਾਬਿਕ ਅੰਜੀਲ ਅਤੇ ਵਿਸ਼ਵਾਸ ਦੀ ਜੋ ਘੋਸ਼ਣਾ ਹੈ, ਸਹੀ ਤਰੀਕੇ ਨਾਲ ਸਾਡੇ ਸਮੇਂ ਦੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ, ਇਹ ਉਦੇਸ਼ ਸੀ। ਕਿਸੇ ਨੂੰ ਇਨਕਾਰ ਕਰਨ ਲਈ ਜਾਂ ਕਿਸੇ ਨੂੰ ਕੰਡਮ ਕਰਨ ਲਈ, ਕਿਸੇ ਨੂੰ ਮੁਰਦਾਬਾਦ ਕਹਿਣ ਦੇ ਲਈ ਨਹੀਂ ਸੀ, ਸਗੋਂ ਸਾਰੇ ਲੋਕ ਵਿਸ਼ਵਾਸੀਆਂ ਦੇ ਸਾਹਮਣੇ ਨਵੇਂ ਸਿਰਿਓਂ ਇੱਕ ਉਤਸ਼ਾਹ ਪੈਦਾ ਕਰਨਾ ਅਤੇ ਕਿਹੜੀਆਂ ਗੱਲਾਂ ਅਸੀਂ ਵਿਸ਼ਵਾਸ ਕਰਦੇ ਹਾਂ ਇਹਨਾਂ ਦੇ ਬਾਰੇ ਇੱਕ ਨਵੀਂਕਰਨ ਲਿਆਉਣਾ, ਇਹ ਵਿਸ਼ੇਸ਼ ਕਰਕੇ ਉਦੇਸ਼ ਸੀ। 1959 ਦੇ ਵਿੱਚ ਭਾਵੇ ਇਹ ਅਨਾਊਂਸ ਹੋਇਆ ਹੈ, ਇਸ ਦਾ ਸ਼ੁਰੂਆਤ ਅਸਲ ਵਿੱਚ ਅਕਟੋਬਰ 11, 1962 ਦੇ ਵਿੱਚ ਹੀ ਸ਼ੁਰੂ ਹੋਇਆ ਅਤੇ ਸ਼ੁਰੂ ਹੋਣ ਤੋਂ ਬਾਅਦ ਸੰਤ ਪਾਪਾ ਜੌਨ 23 ਦਾ ਸੁਰਗਵਾਸ ਵੀ ਹੋ ਗਿਆ ਅਤੇ ਉਸ ਤੋਂ ਬਾਅਦ ਸੰਤ ਪਾਪਾ ਪੌਲ 6 ਵੀ ਇਹਨੇ ਇਸ ਕਾਉਂਸਲ ਨੂੰ ਅੱਗੇ ਚਲਾਇਆ। ਅਤੇ ਇਹ ਕੈਥੇਕਿਸਮ ਆਫ ਦਾ ਕੈਥੋਲਿਕ ਚਰਚ, ਯਾਨੀ ਕੈਥੋਲਿਕ ਕਲੀਸੀਆ ਦੀ ਜੋ ਤਲੀਮ ਹੈ, ਇਹ ਕਿਸ ਤਰ੍ਹਾਂ ਸ਼ੁਰੂ ਹੋਇਆ ਹੈ, ਇਸ ਦੇ ਬਾਰੇ ਸੰਤ ਪਾਪਾ ਜੌਨ ਪੌਲ ਦੂਜਾ ਨੇ ਆਪਣੇ ਅਪੋਸਟੋਲਿਕ ਕੌਨਸਟੀਟਿਊਸ਼ਨ ਯਾਨੀ ਰਜ਼ੂਲੀ ਜੋ ਪੱਤਰ ਹੈ, ਇਸ ਤਾਲੀਮ ਨੂੰ ਸਾਰੇ ਕਲੀਸੀਆ ਦੇ ਸਾਹਮਣੇ ਅਧਿਕਾਰ ਦੇ ਨਾਲ ਪੇਸ਼ ਕਰਦੇ ਹੋਏ ਉਹਨਾਂ ਨੇ ਜੋ ਲਿਖਿਆ ਹੈ, ਫੀ ਦੇਈ ਡਿਪੋਜ਼ਿਟਮ, ਯਾਨੀ ਦ ਡਿਪੋਜ਼ਿਟ ਆਫ ਫੇਥ, ਜਾਂ ਜੋ ਵਿਸ਼ਵਾਸ ਦੀ ਜੋ ਖਜ਼ਾਨਾ ਹੈ, ਜੋ ਕਲੀਸੀਆ ਦੇ ਵਿਸ਼ਵਾਸ ਦੀ ਜੋ ਖਜ਼ਾਨਾ, ਇਸ ਖਜ਼ਾਨੇ ਨੂੰ ਨਵੇਂ ਸਿਰਿਓਂ ਸਾਡੇ ਸਮੇਂ ਦੇ ਵਿਸ਼ਵਾਸੀਆਂ ਦੇ ਲਾਭ ਦੇ ਲਈ ਪੇਸ਼ ਕਰਨ ਦੀ, ਇਹ ਉਦੇਸ਼ ਦੇ ਨਾਲ ਹੀ ਇਹ ਕੈਟੇਕਿਜ਼ਮ ਆਫ ਦਾ ਕੈਥੋਲਿਕ ਚਰਚ ਜਿਹੜੀ ਹੈ ਇਹ ਪ੍ਰਕਾਸ਼ਿਤ ਕੀਤਾ ਗਿਆ ਹੈ। ਅਸੀਂ ਇਸ ਗੱਲ ਨੂੰ ਸਮਝਣਾ ਹੈ, ਜਦੋਂ ਸੰਤ ਪਾਪਾ ਜੌਨ ਪੌਲ ਦੂਜੇ ਨੇ 1992 ਦੇ ਵਿੱਚ ਅਕਟੋਬਰ 11 ਤਰੀਕ ਨੂੰ ਉਹਨਾਂ ਨੇ ਇਹ ਜੋ ਪ੍ਰਕਾਸ਼ਿਤ ਕੀਤਾ, ਉਸ ਸਮੇਂ 30 ਸਾਲ ਖਤਮ ਹੋ ਗਿਆ ਸੀ ਵੈਟੀਕਨ ਕਾਉਂਸਲ ਸ਼ੁਰੂ ਹੋਏ ਨੂੰ, ਉਹਦੇ ਸ਼ੁਰੂਆਤ ਦੀ 30 ਸਾਲ ਦੀ ਸਮਾਪਤੀ ਦੇ ਵੇਲੇ ਜੌਨ ਪੌਲ ਦੂਜੇ ਨੇ, ਹੁਣ ਸੰਤ ਹੈ ਸੰਤ ਜੌਨ ਪੌਲ ਦੂਜਾ ਨੇ, ਇਸ ਚਿੱਠੀ ਦੇ ਰਸੂਲੀ ਪੱਤਰ ਦੇ ਰਾਹੀਂ ਵਿਸ਼ਵਾਸ ਸੰਗਤ ਦੇ ਸਾਹਮਣੇ, ਸਾਰੀ ਕਲੀਸੀਆ ਦੇ ਸਾਹਮਣੇ ਉਹ ਲਿਖੇਗਾ, ਕਾਰਡੀਨਲਸ, ਪੈਟਰੀਅਰਸ, ਆਰਚਬਿਸ਼ਪਸ, ਬਿਸ਼ਪਸ, ਪ੍ਰੀਸ, ਡੀਕਨਸ ਐਂਡ ਆਲ ਦ ਪੀਪਲ ਆਫ ਗੋਡ, ਯਾਨੀ ਕਲੀਸੀਆ ਦੇ ਹਰ ਹਿੱਸੇ ਦੇ ਲੋਕਾਂ ਦੇ ਲਈ ਵਿਸ਼ਵਾਸ ਦੀ ਇਹ ਜੋ ਬਹੁਤ ਵੱਡੀ ਖਜ਼ਾਨਾ ਹੈ, ਇਹ ਕਲੀਸੀਆ ਦੇ ਸਾਹਮਣੇ ਪੇਸ਼ ਕੀਤਾ ਹੈ। ਅਸੀਂ ਇਸ ਦੇ ਬਾਰੇ ਹੌਲੀ ਹੌਲੀ ਸਿੱਖਾਂਗੇ, ਕਿਉਂਕਿ ਇੱਕਦਮ ਇਹ ਸਾਰੇ ਚੀਜ਼ਾਂ ਬਤਾਉਣਾ ਬਹੁਤ ਮੁਸ਼ਕਿਲ ਹੈ, ਇੱਕਦਮ ਤੋਂ ਸਮਝ ਮੇ ਨਹੀਂ ਆਏਗਾ, ਪਰ ਹੌਲੀ ਹੌਲੀ ਅਸੀਂ ਸਮਝਣ ਲਈ ਕੋਸ਼ਿਸ਼ ਕਰਾਂਗੇ ਕਿ ਇਸ ਦੇ ਵਿੱਚ ਜੋ ਸਾਡੇ ਲਈ ਜ਼ਰੂਰੀਆਂ ਗੱਲਾਂ ਹੈ ਕੀ ਲਿਖਿਆ ਹੈ। ਸਭ ਤੋਂ ਪਹਿਲਾਂ ਅੱਜ ਅਸੀਂ ਇਹ ਦੇਖਣਾ ਹੈ, ਜੌਨ ਪੌਲ ਦੂਜੇ ਨੇ ਆਪਣੇ ਰਸੂਲੀ ਜੋ ਪੱਤਰ ਹੈ, ਫੀਦੇ ਡਿਪੋਜ਼ਿਟਮ ਕੌਨਸਟੀਟਿਊਸ਼ਨ ਹੈ, ਇਹਦੇ ਵਿੱਚ ਸੰਤ ਪਾਪਾ ਕੀ ਕਹਿੰਦਾ ਹੈ। ਉਸ ਤੋਂ ਬਾਅਦ ਵਿੱਚ ਅਗਲੇ ਮੈਂ ਅਸੀਂ ਦੇਖਾਂਗੇ ਕਿ ਅੱਗੇ ਕੀ ਕਹਿੰਦਾ ਹੈ ਕਲੀਸੀਆ ਦੇ ਕੈਟੇਕਿਸਮ ਆਫ ਦ ਕੈਥੋਲਿਕ ਚਰਚ ਸਾਡੇ ਸਾਹਮਣੇ ਕੀ ਪੇਸ਼ ਕਰਦਾ ਹੈ। ਕੈਟੇਕਿਸਮ ਆਫ ਦ ਕੈਥੋਲਿਕ ਚਰਚ, ਯਾਨੀ ਕੈਥੋਲਿਕ ਕਲੀਸੀਆ ਦੀ ਜੋ ਤਲੀਮ ਹੈ ਜਾਂ ਸਿੱਖਿਆ ਜੋ ਹੈ, ਇਹ ਪੁਰਾਣੇ ਸਮੇਂ ਤੋਂ ਆ ਰਿਹਾ ਹੈ।
ਪਰ ਸਮੇਂ-ਸਮੇਂ ਦੇ ਮੁਤਾਬਿਕ ਲੋਕਾਂ ਦੇ ਸੋਚ ਵਿਚਾਰ, ਰਹਿਣ ਬਹਿਣ, ਖਾਣ ਪੀਣ, ਇਹਨਾਂ ਦੇ ਵਿੱਚ ਸਭ ਬਹੁਤ ਅੰਦਰ ਹੋ ਜਾਂਦਾ ਹੈ। ਸਿਰਫ ਇਤਨਾ ਹੀ ਨਹੀਂ, ਜਿਵੇਂ ਕਿ ਸਮਾਂ ਅੱਗੇ ਚੱਲਦਾ ਹੈ, ਇਨਸਾਨ ਦੀ ਗਿਆਨ ਜਿਹੜੀ ਹੈ ਉਹ ਵੱਧਦਾ ਹੈ। ਸਾਇੰਟੀਫਿਕ ਜੋ ਰਿਸਰਚ ਜਿਹੜੀ ਹੈ ਉਹ ਵੀ ਚੱਲਦੇ ਰਹਿੰਦਾ ਹੈ, ਅਤੇ ਉਸ ਦੇ ਮੁਤਾਬਿਕ ਨਵੀਆਂ ਚੀਜ਼ਾਂ ਲੋਕ ਲੱਭਦਾ ਹੈ। ਤਾਂ ਕਈ ਵਾਰੀ ਲੋਕਾਂ ਦੇ ਸਾਹਮਣੇ ਇਹ ਵੀ ਆਉਂਦਾ ਹੈ ਕਿ ਤੋ ਇਨਸਾਨ ਸਭ ਕੁਛ ਆਪਣੇ ਦਿਮਾਗ ਨਾਲ ਪ੍ਰਾਪਤ ਕਰ ਸਕਦਾ ਹੈ, ਤੋ ਵਿਸ਼ਵਾਸ ਦੀ ਕੋਈ ਜ਼ਰੂਰਤ ਨਹੀਂ ਹੈ, ਐਸੇ ਵੀ ਲੋਕ ਸੋਚਦਾ ਹੈ ਕਈ ਵਾਰੀ। ਵਿਸ਼ੇਸ਼ ਕਰਕੇ ਸਾਇੰਟੀਫਿਕ ਗਰੁੱਪ ਦੇ ਜੋ ਸਾਇੰਟਿਸਟ ਦੇ ਵਿੱਚ ਕਈ ਲੋਕ ਹੈ ਜੋ ਇਹ ਸੋਚਦਾ ਹੈ ਕਿ ਸਭ ਕੁਛ ਸਾਇੰਸ ਦੇ ਰਾਹੀਂ ਅਸੀਂ ਪ੍ਰਾਪਤ ਕਰ ਸਕਦੇ ਹਾਂ, ਤੋ ਸਾਨੂੰ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈ, ਅਤੇ ਖੁਦਾ ਦੇ ਉੱਪਰ ਜਾਂ ਪਰਮੇਸ਼ੁਰ ਦੇ ਉੱਪਰ ਵਿਸ਼ਵਾਸ ਕਰਨ ਦੀ ਵੀ ਲੋੜ ਨਹੀਂ ਹੈ। ਇਸ ਤਰ੍ਹਾਂ ਸੋਚਣ ਵਾਲੇ ਅਸੀਂ ਉਹਨਾਂ ਨੂੰ ਕਹੇਗਾ ਅਥੇਇਸਟ ਲੋਕ ਹੈ। ਇਸ ਤਰ੍ਹਾਂ ਦਾ ਲੋਕ ਵੀ ਹੈ, ਕਿਉਂਕਿ ਜਦੋਂ ਤੱਕ ਪਰਮੇਸ਼ੁਰ ਦੀ ਰੋਸ਼ਨੀ ਦਿਮਾਗ ਦੇ ਵਿੱਚ ਪੈਂਦਾ ਨਹੀਂ ਹੈ, ਇਨਸਾਨ ਆਪਣੇ ਦਿਮਾਗ ਦੇ ਜ਼ਰੀਏ ਹੀ ਸੋਚੇਗਾ, ਅਤੇ ਆਪਣੇ ਦਿਮਾਗ ਜੋ ਹਨੇਰੇ ਦੇ ਨਾਲ ਭਰਿਆ ਰਹਿੰਦਾ ਹੈ, ਤੋ ਅੰਧੇਰੇ ਦੇ ਵਿੱਚ ਇਹ ਇੱਕ ਇਨਸਾਨ ਜਿਸ ਤਰ੍ਹਾਂ ਇੱਧਰ ਉੱਧਰ ਭੱਜੇਗਾ, ਜਾਂ ਇੱਕ ਆਨਾ ਕਿਸ ਤਰ੍ਹਾਂ ਰੋਸ਼ਨੀ ਹੈ ਫਿਰ ਵੀ ਉਸਦੇ ਅੱਖਾਂ ਦੇ ਵਿੱਚ ਰੋਸ਼ਨੀ ਨਹੀਂ ਹੈ, ਇਸ ਕਰਕੇ ਉਹ ਕੁਛ ਦਿਖਦਾ ਨਹੀਂ ਹੈ। ਠੀਕ ਇਸੇ ਤਰ੍ਹਾਂ ਹੀ ਇਨਸਾਨ, ਭਾਵੇਂ ਉਸਨੂੰ ਦਿਮਾਗ ਹੈ, ਪਰ ਜਦੋਂ ਤੱਕ ਉਸਦੇ ਦਿਮਾਗ ਦੇ ਵਿੱਚ ਪਰਮੇਸ਼ੁਰ ਦੀ ਫਜ਼ਲ ਰੋਸ਼ਨੀ ਜੋ ਚਮਕਦਾ ਨਹੀਂ ਹੈ, ਉਹ ਪੂਰਨ ਤੌਰ 'ਤੇ ਆਪਣੇ ਦਿਮਾਗ ਨੂੰ ਜਿਵੇਂ ਪਰਮੇਸ਼ੁਰ ਚਾਹੁੰਦਾ ਹੈ ਉਸ ਤਰੀਕੇ ਦੇ ਨਾਲ ਇਸਤੇਮਾਲ ਨਹੀਂ ਕਰ ਸਕਦਾ ਹੈ। ਇਸੇ ਕਰਕੇ ਸੋਚ ਵਿਚਾਰ ਦੇ ਵਿੱਚ ਅੰਦਰ ਹੋ ਜਾਂਦਾ ਹੈ, ਗਲਤ ਫੈਸਲਿਆਂ ਲੈ ਲੈਂਦਾ ਹੈ। ਇਨਸਾਨ ਦੇ ਜੋ ਇਤਿਹਾਸ ਹੈ ਇਹ ਸਾਡੇ ਸਾਹਮਣੇ ਰੱਖਦਾ ਹੈ ਕਿ ਕਿਤਨੇ ਫੈਸਲਿਆਂ ਕਰਕੇ, ਕਿਤਨੇ ਗਲਤੀਆਂ ਕਰਕੇ ਇਨਸਾਨ ਅੱਗੇ ਹੋਰ ਸਿੱਖਾ ਹੈ। ਤੋ ਸਿੱਖਿਆ ਇਨਸਾਨ ਪ੍ਰਾਪਤ ਕਰਦਾ ਹੈ ਆਪਣੇ ਇੱਕ ਗਲਤੀ 'ਤੇ, ਸਿੱਖਿਆ ਪ੍ਰਾਪਤ ਕਰਦਾ, ਇਹ ਗਲਤ ਹੋ ਗਿਆ ਤੋ ਇਸ ਤੋਂ ਸਿੱਖ ਲਿਆ ਕਿ ਇਸ ਤਰ੍ਹਾਂ ਕਰਨਾ ਗਲਤ ਹੈ, ਤੋ ਅਗਲੀ ਵਾਰੀ ਹੋਰ ਅੱਛੀ ਤਰ੍ਹਾਂ ਕਰਨੇ ਕੇ ਲਈ ਕੋਸ਼ਿਸ਼ ਕਰਨਾ ਹੈ। ਠੀਕ ਇਸੇ ਤਰ੍ਹਾਂ ਹੀ ਵਿਸ਼ਵਾਸ ਦੀ ਜੋ ਸਫ਼ਰ ਹੈ ਇਸ ਦੇ ਵਿੱਚ ਵੀ ਇਨਸਾਨ ਆਪਣੇ ਦਿਮਾਗ ਇਸਤੇਮਾਲ ਕਰਦਾ ਹੈ। ਕਈ ਸਮਾਂ ਪਰਮੇਸ਼ੁਰ ਦੇ ਫਜ਼ਲ ਤੋਂ ਉਹ ਦੂਰ ਰਹਿੰਦਾ ਹੈ, ਜ਼ਿਆਦਾਤਰ ਦਿਮਾਗ 'ਤੇ ਇਸ ਭਰੋਸਾ ਰੱਖਦਾ ਹੈ, ਅਤੇ ਜੇ ਭੜਕ ਜਾਏਗਾ ਤਾਂ ਉਸਨੂੰ ਸਮਝ ਮੇ ਨਹੀਂ ਆਇਆ ਕਿ ਮੈਂ ਭੜਕ ਗਿਆ ਹੈ ਜਾਂ ਮੈਂ ਗਲਤ ਰਸਤੇ ਜਾ ਰਿਹਾ ਹੈ, ਉਸਨੂੰ ਸਮਝ ਮੇ ਨਹੀਂ ਆ ਰਿਹਾ। ਅਤੇ ਜਦੋਂ ਪੀੜ੍ਹੀਓ ਪੀੜ੍ਹੀ ਇਹ ਗਲਤ ਸਿੱਖਿਆ ਲੋਕਾਂ ਦੇ ਸਾਹਮਣੇ ਰੱਖ ਦਿੱਤਾ ਗਿਆ ਹੈ, ਐਸੇ ਪੀੜ੍ਹੀ ਆਏਗਾ ਜੋ ਸੋਚਦੇ ਰਹੇਗਾ ਕਿ ਜਿਹੜੇ ਰਸਤੇ ਅਸੀਂ ਚੱਲਦਾ ਸੀ ਉਹ ਤਾਂ ਸਹੀ ਹੈ, ਕਿਉਂਕਿ ਉਹਨੂੰ ਅਸਲੀ ਰਸਤੇ ਦਾ ਕੁਛ ਪਤਾ ਹੀ ਨਹੀਂ ਹੈ। ਤੋ ਇਸੇ ਕਰਕੇ ਕਲੀਸਿਆ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਸਮੇਂ ਸਮੇਂ ਸੱਚਿਆਈ, ਵਿਸ਼ਵਾਸ ਕਰਨ ਵਾਲੀਆਂ ਗੱਲਾਂ ਦੁਨੀਆ ਦੇ ਸਾਹਮਣੇ ਪੇਸ਼ ਕਰਨਾ ਅਤੇ ਸਾਫ਼ ਸੁਥਰਾ ਉਸਨੂੰ ਪੇਸ਼ ਕਰਨਾ, ਤਾਂ ਕਿ ਲੋਕ ਇਸ ਨੂੰ ਸਮਝਣ ਅਤੇ ਆਪਣੇ ਫੈਸਲਾ ਲੈਣ। ਇਹ ਫੈਸਲਾ ਵਿਸ਼ਵਾਸ ਕਰਨਾ ਹੈ, ਵਿਸ਼ਵਾਸ ਦੀ ਜ਼ਿੰਦਗੀ ਬਿਤਾਉਣਾ ਹੈ, ਪਰਮੇਸ਼ੁਰ ਦੇ ਬਾਰੇ ਸੋਚਣਾ ਹੈ, ਇਹ ਸਾਰੇ ਕੁਝ ਹਰ ਇਨਸਾਨ ਦੀ ਆਪਣੇ ਵਿਅਕਤੀਗਤ ਫੈਸਲਾ ਹੈ। ਜ਼ਬਰਦਸਤੀ ਕਿਸੇ ਨੂੰ ਕੋਈ ਵਿਸ਼ਵਾਸ ਦੇ ਵੱਲ ਲੈ ਕਰ ਨਹੀਂ ਜਾ ਸਕਦਾ ਹੈ, ਐਸੇ ਲੈ ਕੇ ਜਾਣਾ ਪਰਮੇਸ਼ੁਰ ਦੀ ਮਰਜ਼ੀ ਵੀ ਨਹੀਂ ਹੈ, ਕਿਉਂਕਿ ਪ੍ਰਭੂ ਯੇਸ਼ੂ ਆਪਣੇ ਜੀਵਨ ਕਾਲ ਮੈਂ ਕਿਸੇ ਨੂੰ ਵੀ ਜ਼ਬਰਦਸਤੀ ਵਿਸ਼ਵਾਸ ਸਵੀਕਾਰ ਕਰਨ ਲਈ ਮਜਬੂਰ ਨਹੀਂ ਕੀਤਾ, ਉਹ ਸਿਰਫ ਸੱਚਾਈ ਪੇਸ਼ ਕੀਤਾ ਹੈ। ਤੁਸੀਂ ਖੁਸ਼ ਹੈ ਤਾਂ ਸਵੀਕਾਰ ਕਰੋ, ਜੇਕਰ ਸਵੀਕਾਰ ਨਹੀਂ ਕਰਨਾ ਚਾਹੁੰਦਾ ਹੈ ਤਾਂ ਸਵੀਕਾਰ ਮਤ ਕਰੋ, ਪਰ ਇਹ ਸੱਚਾਈ ਹੈ, ਇਹ ਤੁਹਾਡੇ ਸਾਹਮਣੇ ਪੇਸ਼ ਕਰਨਾ ਬਹੁਤ ਜ਼ਰੂਰੀ ਹੈ। ਇਹ ਪਰਮੇਸ਼ੁਰ ਇਹ ਚਾਹ, ਅਤੇ ਇਸ ਕਰਕੇ ਕਲੀਸੀਆ ਦੀ ਨਿਯੁਕਤੀ ਹੋਈ, ਕਲੀਸੀਆ ਦੇ ਵਿੱਚ ਪੁਰੋਹਿਤਾਂ ਨੂੰ, ਬਿਸ਼ਪ ਸਾਹਿਬਾਨਾਂ ਨੂੰ ਨਿਯੁਕਤ ਕੀਤਾ, ਅਤੇ ਉਹਨਾਂ ਦੇ ਜ਼ਰੀਏ ਸੱਚਾਈ ਦੀ ਘੋਸ਼ਣਾ ਚੱਲਦੇ ਰਹਿੰਦਾ ਹੈ। ਇਸ ਕਰਕੇ ਅਸੀਂ ਇਸ ਫੀਦਈ ਡਿਪੋਜ਼ਿਟਮ ਯਾਨੀ ਵਿਸ਼ਵਾਸ ਦੀ ਜਿਹੜੀ ਖਜ਼ਾਨਾ ਹੈ ਸਾਰੇ ਕਲੀਸੀਆ ਲਈ ਪੇਸ਼ ਕਰਦੇ ਹੋਏ ਸੰਤ ਪਾਪਾ ਜੌਨ ਪੌਲ ਦੂਜੇ ਨੇ ਇਹ ਖਾਸ ਜੋ ਗੱਲਾਂ ਜੋ ਦੱਸਿਆ ਹੈ ਇਸ ਦੇ ਵਿੱਚ, ਇਹ ਕਿ ਸੰਤ ਜੌਨ 23 ਇਹਨੇ ਇਹ ਦੂਸਰਾ ਵੈਟੀਕਨ ਕਾਉਂਸਿਲ 30 ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਘੋਸ਼ਣਾ ਕੀਤਾ ਅਤੇ 30 ਸਾਲ ਪਹਿਲਾਂ ਇਹ ਸ਼ੁਰੂ ਹੋ ਗਿਆ, ਅਤੇ ਉਹਦੇ ਵਿੱਚ ਇਹੀ ਸੀ ਸਾਡੇ ਸਮੇਂ ਦੇ ਲੋਕਾਂ ਨੂੰ ਵਿਸ਼ਵਾਸ ਦੀਆਂ ਗੱਲਾਂ
ਤਾਜ਼ਾ ਤੌਰ 'ਤੇ ਉਹਨਾਂ ਨੂੰ ਮਿਲਣਾ ਚਾਹੀਦਾ। ਤਾਂ ਲੋਕ ਬੋਲੇਗਾ ਜੋ ਪੁਰਾਣੀ ਸਿੱਖਿਆ ਆ ਰਹੇ, ਪੁਰਾਣੀ ਸਿੱਖਿਆ ਆ ਰਹੇ, ਹੁਣ ਪੁਰਾਣੀ ਸਿੱਖਿਆ ਦੇ ਨਾਲ ਕੋਈ ਖੁਸ਼ ਨਹੀਂ ਹੈ। ਤਾਜ਼ਾ ਜੀ ਚਾਹੀਦਾ, ਖਾਣਾ ਹੈ ਤਾਂ ਤਾਜ਼ਾ ਹੋਣਾ ਚਾਹੀਦਾ, ਜੋ ਪੁਰਾਣਾ ਖਾਣਾ ਕੋਈ ਖਾਣਾ ਨਹੀਂ ਚਾਹੁੰਦਾ। ਤਾਂ ਇਸ ਕਰਕੇ ਤਾਜ਼ਾ ਤੌਰ 'ਤੇ ਤਾਜ਼ਗੀ ਦੇ ਨਾਲ, ਜਾਂ ਸੱਚਾਈ ਹੈ ਪਰ ਉਸ ਸੱਚਾਈ ਨੂੰ ਤਾਜ਼ਗੀ ਦੇ ਨਾਲ ਲੋਕਾਂ ਦੇ ਸਾਹਮਣੇ ਪੇਸ਼ ਕਰਨਾ, ਅਤੇ ਇਹ ਵਿਸ਼ੇਸ਼ ਉਦੇਸ਼ ਸੀ ਜਿਹਦੇ ਰਾਹੀਂ ਇਹ ਕੌਂਸਲ ਬੁਲਾਇਆ ਗਿਆ ਹੈ। ਕੌਂਸਲ ਦੇ 1962 ਦੇ ਵਿੱਚ ਜਿਹੜੇ ਕੌਂਸਲ ਸ਼ੁਰੂ ਹੋਇਆ, 1965 ਦੇ ਵਿੱਚ ਕੌਂਸਲ ਸਮਾਪਤ ਹੋਏ, ਯਾਨੀ ਤਕਰੀਬਨ 3 ਸਾਲ ਰੋਮ ਦੇ ਵਿੱਚ, ਵੈਟੀਕਨ ਦੇ ਵਿੱਚ ਦੁਨੀਆ ਭਰ ਦੇ ਬਿਸ਼ਪ ਸਾਹਿਬਾਨਾਂ ਨੇ ਅਤੇ ਜੋ ਥੀਓਲੋਜੀ ਦੇ ਖੁਦਾ ਜੀ ਦੀਆਂ ਗੱਲਾਂ ਸਿੱਖਿਆ ਜ਼ਿਆਦਾ ਉੱਚੇ ਪੜ੍ਹਾਈ ਕਰਨ ਵਾਲੇ ਲੋਕ ਵਿਚਾਰ ਵਟਾਂਦਰਾ ਕੀਤਾ, ਅਤੇ ਉਹ ਜੋ ਸਿੱਖਿਆ ਹੈ ਦੁਨੀਆ ਭਰ ਦੇ ਬਿਸ਼ਪ ਸਾਹਿਬਾਨਾਂ ਨੂੰ, ਕੌਂਸਲਾਂ ਨੂੰ, ਬਿਸ਼ਪ ਕਾਨਫਰੰਸ ਨੂੰ ਭੇਜ ਦਿੱਤਾ, ਅਤੇ ਆਖਰ ਦੇ ਵਿੱਚ ਵੱਖ ਵੱਖ ਡਿਕਰੀਜ਼ ਜਾਂ ਕੌਂਸਟੀਟਿਊਸ਼ਨਸ ਦੇ ਰਾਹੀਂ ਸਿੱਖਿਆਵਾਂ ਪੇਸ਼ ਕੀਤਾ ਹੈ। ਤੋ ਇਸ ਦੇ ਵਿੱਚ ਕਲੀਸੀਆ ਦੇ ਜ਼ਿੰਦਗੀ, ਯਾਨੀ ਇੱਕ ਵਿਸ਼ਵਾਸੀ ਦੀ ਜ਼ਿੰਦਗੀ, ਉਸ ਦੇ ਜਨਮ ਤੋਂ ਲੈ ਕੇ ਮੌਤ ਤੱਕ ਉਸ ਦੇ ਜੀਵਨ ਦੇ ਵਿੱਚ ਜੋ ਕੁਛ ਵੀ ਹੁੰਦਾ ਹੈ, ਕਲੀਸੀਆ ਦੇ ਜੀਵਨ, ਪ੍ਰਾਰਥਨਾ, ਉਸ ਦੇ ਮਿਸ਼ਨਰੀ ਕਾਰਜ, ਰੋਜ਼ਾਨਾ ਜ਼ਿੰਦਗੀ, ਖੁਦਾ ਦੀਆਂ ਹੁਕਮਾਂ ਕਿਸ ਤਰ੍ਹਾਂ ਦੀ ਪਾਲਣਾ ਕਰਨ ਵਾਲੀ, ਪੁਰੋਹਿਤਾਈ ਜ਼ਿੰਦਗੀ, ਪਾਸਬਾਨੀ, ਵਿਸ਼ਵਾਸ ਸੰਗਤ ਦੀ ਦੇਖਭਾਲ, ਇਸੇ ਤਰ੍ਹਾਂ ਦੇ ਸਭੀ ਗੱਲਾਂ ਉੱਤੇ ਬਿਸ਼ਪ ਸਾਹਿਬਾਂ ਨੇ ਵਿਚਾਰ ਵਟਾਂਦਰਾ ਕਰਕੇ ਉਹਦੇ ਜੋ ਸਿੱਖਿਆ ਹੈ ਕਾਉਂਸਲ ਦੀ ਸਿੱਖਿਆ ਦੇ ਤੌਰ 'ਤੇ ਸਾਡੇ ਸਾਹਮਣੇ ਆਇਆ ਹੈ। ਜਦੋਂ ਵੈਟੀਕਨ ਕਾਉਂਸਲ ਦੇ ਵਿੱਚ ਇਸੇ ਤਰ੍ਹਾਂ ਪੂਰਨ ਤੌਰ 'ਤੇ ਕਲੀਸੀਆਈ ਜੀਵਨ ਦੇ ਬਾਰੇ ਵਿਚਾਰ ਵਟਾਂਦਰਾ ਕਰਕੇ ਸਿੱਖਿਆ ਪੇਸ਼ ਕੀਤਾ ਹੈ, ਇਹ ਸਿੱਖਿਆਵਾਂ ਇਹਨਾਂ ਵੱਡੇ ਡਾਕਟਰਨਾਂ ਜਾਂ ਜੋ ਰਸੂਲੀ ਪੱਤਰਾਂ ਦੇ ਵਿੱਚ ਰਹਿ ਗਿਆ ਹੈ, ਇਸ ਨੂੰ ਪੂਰਨ ਤੌਰ 'ਤੇ ਆਮ ਵਿਸ਼ਵਾਸੀ, ਹੁਣ ਜੋ ਤਲੀਮ ਸਿੱਖਣ ਵਾਲੇ ਬੱਚੇ ਹੈ ਸਾਡੇ ਸਮੇਂ ਦੇ ਵਿੱਚ, ਇਹਨਾਂ ਬੱਚਿਆਂ ਨੂੰ ਵੈਟੀਕਨ ਕਾਉਂਸਲ ਦੇ ਸਿੱਖਿਆ ਕਿਸ ਤਰ੍ਹਾਂ ਪ੍ਰਾਪਤ ਹੋਣਗੇ? ਜੇਕਰ ਇਹ ਪ੍ਰਾਪਤ ਹੋਣਾ ਹੈ ਤਾਂ ਫਿਰ ਇਹ ਜੋ ਸਿੱਖਿਆ ਹੈ, ਕਲੀਸੀਆ ਦੇ ਵਿਸ਼ਵਾਸ ਕੀ ਹੈ, ਇਸ ਦੇ ਬਾਰੇ ਪੂਰਨ ਤੌਰ 'ਤੇ ਸੰਖੇਪ ਰੂਪ ਦੇ ਵਿੱਚ ਆਮ ਲੋਕ ਸਮਝਣ ਵਾਲੇ ਭਾਸ਼ਾ ਦੇ ਵਿੱਚ ਇਸ ਨੂੰ ਪੇਸ਼ ਕਰਨਾ ਬਹੁਤ ਜ਼ਰੂਰੀ ਹੈ। ਇਹ ਉਦੇਸ਼ ਦੇ ਨਾਲ ਜਦੋਂ ਜੌਨ ਪੌਲ ਦੂਜੇ ਨੇ 1985 ਦੇ ਵਿੱਚ ਇੱਕ ਕਾਉਂਸਲ ਬੁਲਾਇਆ, ਜਨਵਰੀ 25 ਤਰੀਕ ਨੂੰ ਉਹਨੇ ਸਿਨਡ ਆਫ ਬਿਸ਼ਪਸ ਬੁਲਾਇਆ। ਇਸ ਸਿਨਡ ਦੇ ਵਿੱਚ ਬਿਸ਼ਪ ਸਾਹਿਬਾਨਾਂ ਨੇ ਇੱਕ ਮੰਗ ਪੋਪ ਸਾਹਿਬ ਦੇ ਸਾਹਮਣੇ ਰੱਖਿਆ। ਉਹ ਮੰਗ ਇਹੀ ਸੀ, ਸਾਡੇ ਲਈ ਕਾਉਂਸਲ ਦੇ ਸਿੱਖਿਆ ਦੇ ਮੁਤਾਬਿਕ ਇੱਕ ਤਲੀਮ ਦਾ ਕਿਤਾਬ ਬਣਾ ਦਿਓ, ਕਿਉਂਕਿ ਕਾਉਂਸਲ ਦੇ ਸਿੱਖਿਆ ਬਹੁਤ ਜ਼ਿਆਦਾ ਹੈ, ਪਰ ਇੱਕ ਤਲੀਮ ਦਾ ਕਿਤਾਬ ਬਣਾਓ ਜੋ ਦੁਨੀਆ ਭਰ ਦੇ ਵਿਸ਼ਵਾਸੀ ਲੋਕ ਇਸਤੇਮਾਲ ਕਰ ਸਕਦਾ ਹੈ, ਤਲੀਮ ਦੇ ਕਲਾਸ ਦੇ ਵਿੱਚ ਇਸਤੇਮਾਲ ਕਰ ਸਕਦਾ ਹੈ, ਉਹਦੇ ਵਿੱਚੋਂ ਛੋਟੇ ਛੋਟੇ ਤਲੀਮ ਦੀ ਕਿਤਾਬਾਂ ਬਣਾ ਸਕਦਾ ਹੈ। ਇਸੇ ਤਰ੍ਹਾਂ ਦਾ ਇੱਕ ਤਲੀਮ ਦਾ ਕਿਤਾਬ ਬਣਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦੁਨੀਆ ਭਰ ਦੇ ਵਿੱਚ ਵੱਖ ਵੱਖ ਭਾਸ਼ਾ, ਵੱਖ ਵੱਖ ਦੇਸ਼ਾਂ ਦੇ ਵਿੱਚ ਲੋਕ ਹੈ, ਅਤੇ ਉਹਨਾਂ ਦੇ ਲੋੜਾਂ ਨੂੰ ਪੂਰਾ ਕਰਨ ਦੇ ਲਈ ਜੋ ਇੱਕ ਕਿਤਾਬ ਬਣਾਏਗਾ ਤਾਂ ਫਿਰ ਇਸ ਨੂੰ ਇਸਤੇਮਾਲ ਕਰਕੇ ਅੱਗੇ ਵੱਖ ਵੱਖ ਭਾਸ਼ਾ ਦੇ ਵਿੱਚ ਸਿੱਖਿਆਵਾਂ ਦੇ ਸਕਦਾ। ਇਹ ਗੱਲ ਸੰਧ ਪਾਪਾ ਨੂੰ ਬਹੁਤ ਅੱਛਾ ਲੱਗਾ। ਬਿਸ਼ਪ ਸਾਹਿਬਾਨਾਂ ਦੀ ਇਸ ਮੰਗ ਨੂੰ ਸਾਹਮਣੇ ਰੱਖਦੇ ਹੋਏ 1986 ਦੇ ਵਿੱਚ ਸੰਧ ਪਾਪਾ ਨੇ ਇੱਕ ਕਮਿਸ਼ਨ ਬਣਾਇਆ, ਤਕਰੀਬਨ 12 ਕਾਰਡੀਨਲਸ ਅਤੇ ਉਹਨਾਂ ਦੇ ਨਾਲ ਔਰ ਬਿਸ਼ਪ ਸਾਹਿਬਾਨ ਅਤੇ ਅੱਗੇ ਵੱਡੇ ਸਿੱਖਿਅਕ ਲੋਕਾਂ ਨੂੰ ਬਣਾ ਕੇ ਇੱਕ ਕਮਿਸ਼ਨ ਬਣਾਇਆ, ਅਤੇ ਉਹਨਾਂ ਦੇ ਨਾਲ ਇੱਕ ਕਮਿਟੀ ਵੀ ਬਣਾਇਆ, ਇਹ ਸਾਰੇ ਸਿੱਖਿਆਵਾਂ ਨੂੰ ਇੱਕ ਕਿਤਾਬ ਦੇ ਰੂਪ ਦੇ ਵਿੱਚ ਪੇਸ਼ ਕਰਨ ਲਈ, ਜੋ ਵੀ ਸਿੱਖਿਆਵਾਂ ਹੋਇਆ ਹੈ ਉਹਨਾਂ ਸਭ ਨੂੰ ਇੱਕ ਕਿਤਾਬ ਦੇ ਰੂਪ ਦੇ ਵਿੱਚ, ਜਿਸ ਨੂੰ ਕਹਿੰਦਾ ਹੈ ਕੈਟੇਕਿਜ਼ਮ। ਕੈਟੇਕਿਜ਼ਮ ਇੱਕ ਕਿਤਾਬ ਹੈ। ਇਸ ਕੈਟੇਕਿਜ਼ਮ ਜਾਂ ਤਲੀਮ ਦਾ ਕਿਤਾਬ ਬਣਾਉਣ, ਜਿਸ ਦੇ ਲਾਭ ਉਠਾ ਕੇ ਵਿਸ਼ਵਾਸੀ ਲੋਕ ਖੁਦ ਵੀ ਸਿੱਖ ਸਕਦਾ ਹੈ, ਅਤੇ ਜੋ ਪਰਿਵਾਰ ਦੇ ਵਿੱਚ ਮਾਤਾ ਪਿਤਾ ਹੈ ਉਹ ਆਪਣੇ ਬੱਚਿਆਂ ਨੂੰ ਸਿਖਾ ਸਕਦਾ ਹੈ, ਹੌਲੀ ਹੌਲੀ ਕੁਛ ਨਾ ਕੁਛ ਸਮਝਾ ਸਕਦਾ ਹੈ, ਆਪਣੇ ਜੋ ਸ਼ੱਕ ਹੈ ਜ਼ਿੰਦਗੀ ਦੇ ਵਿੱਚ ਕੋਈ ਗੱਲ ਹੈ ਇਸ ਦੇ ਬਾਰੇ ਕੁਛ ਢੂੰਡ ਸਕਦਾ ਹੈ, ਕਹਾਂ ਲਿਖਾ ਹੈ, ਕਿਆ ਲਿਖਾ ਹੈ, ਵਿਸ਼ਵਾਸ ਦੇ ਬਾਰੇ, ਖੁਦਾ ਬਾਪ ਦੇ ਬਾਰੇ, ਯਿਸੂ ਮਸੀਹ ਦੇ ਬਾਰੇ, ਪਵਿੱਤਰ ਆਤਮਾ ਦੇ ਬਾਰੇ, ਸਾਕਰਮੈਂਟ ਦੇ ਬਾਰੇ, ਖੁਦਾ ਦੀਆਂ ਹੁਕਮਾਂ ਦੇ ਬਾਰੇ, ਪ੍ਰਾਰਥਨਾ ਦੇ ਬਾਰੇ, ਇਸੇ ਤਰ੍ਹਾਂ ਕਈ ਕਿਸਮ ਦੀਆਂ ਚੀਜ਼ਾਂ ਦੇ ਬਾਰੇ
ਜੋ ਕੁਛ ਸਿੱਖਣਾ ਚਾਹੁੰਦਾ ਹੈ ਉਹ ਸਿੱਖਿਆ ਪ੍ਰਾਪਤ ਕਰ ਸਕਦਾ ਹੈ। ਇਸ ਉਦੇਸ਼ ਨਾਲ ਇਹ ਕਮਿਸ਼ਨ ਨੇ ਆਪਣੇ ਜੋ ਜ਼ਿੰਮੇਵਾਰੀ ਪੂਰਾ ਕਰਦੇ ਹੋਏ ਉਹਨਾਂ ਨੇ ਕੈਟੇਕਿਜ਼ਮ ਆਫ ਦ ਕੈਥੋਲਿਕ ਚਰਚ ਬਣਾ ਦਿੱਤਾ ਅਤੇ ਸੰਪੂਰਨ ਤੌਰ 'ਤੇ ਪੋਪ ਸਾਹਿਬ ਦੇ ਸਾਹਮਣੇ ਪੇਸ਼ ਕੀਤਾ। ਪੋਪ ਸਾਹਿਬ ਨੇ ਉਸ ਵੱਲ ਦੇਖ ਕੇ ਬਹੁਤ ਖੁਸ਼ੀ ਦੇ ਨਾਲ ਜੂਨ ਮਹੀਨੇ ਦੀ 25 ਤਰੀਕ ਨੂੰ 1992 ਦੇ ਵਿੱਚ ਤਲੀਮ ਦੇ ਇਸ ਕਿਤਾਬ ਨੂੰ ਅਪਰੂਵ ਕੀਤਾ ਅਤੇ ਫੀ ਦੇ ਡਿਪੋਜ਼ਿਟਮ ਇਹ ਰਜ਼ੂਲੀ ਪੱਥਰ ਦੇ ਰਾਹੀਂ ਅਕਟੋਬਰ 11 ਤਰੀਕ 1992 ਦੇ ਵਿੱਚ ਇਹ ਸਾਰੇ ਕਲੀਸਿਆ ਦੇ ਸਾਹਮਣੇ ਪੇਸ਼ ਕੀਤਾ ਹੈ। ਤੋ ਕੈਟੇਕਿਜ਼ਮ ਆਫ ਦ ਕੈਥੋਲਿਕ ਚਰਚ ਇਹ ਸਾਡਾ ਵਿਸ਼ਵਾਸ ਦੀ ਖਜ਼ਾਨਾ ਹੈ ਅਤੇ ਇਸ ਦੀ ਸਹੀ ਇਸਤੇਮਾਲ ਕਰਨਾ। ਇਸ ਤੋਂ ਬਾਅਦ ਯੂ ਕੈਟ ਵੀ ਪੋਪ ਬੈਨੇਡਿਕਟ ਸੋਲਵੀ ਦੇ ਸਮੇਂ ਦੇ ਵਿੱਚ ਪ੍ਰਕਾਸ਼ਿਤ ਹੋਇਆ ਹੈ ਨੌਜਵਾਨਾਂ ਦੇ ਵਾਸਤੇ ਤਲੀਮ ਦਾ ਜ਼ੋਰ। ਇਹ ਸਾਰੇ ਵਿਸ਼ਵਾਸੀ ਲੋਕਾਂ ਦੇ ਲਈ ਤਲੀਮ ਦਾ ਕਿਤਾਬ ਹੈ। ਅੰਗਰੇਜ਼ੀ ਦੇ ਵਿੱਚ ਤਰਜਮਾ ਕੀਤਾ ਹੈ, ਪੰਜਾਬੀ ਦੇ ਵਿੱਚ ਅਜੇ ਹੋਇਆ ਨਹੀਂ ਹੈ। ਹੌਲੀ ਹੌਲੀ ਸਾਡਾ ਜ਼ਮਾਨੇ ਦੇ ਵਿੱਚ ਇਸ ਦਾ ਪ੍ਰਾਰਥਨਾ ਭਵਨ ਦੀ ਆਵਾਜ਼ ਦੇ ਵਿੱਚ ਹੌਲੀ ਹੌਲੀ ਇਸ ਦੀ ਕੁਛ ਅੰਸ਼ ਜੋ ਹੈ ਤਰਜਮਾ ਕਰਕੇ ਪੰਜਾਬੀ ਦੇ ਵਿੱਚ ਆਉਂਦੇ ਰਹਿੰਦਾ ਹੈ, ਪ੍ਰਕਾਸ਼ਿਤ ਹੁੰਦਾ ਹੈ, ਪਰ ਪੂਰਨ ਤੌਰ 'ਤੇ ਇਸ ਨੂੰ ਹੋਇਆ ਨਹੀਂ ਹੈ। ਪਰ ਜੋ ਤਲੀਮ ਦੇ ਕਿਤਾਬਾਂ ਹੈ ਉਹ ਸਭ ਇਸ 'ਤੇ ਆਧਾਰ 'ਤੇ ਬਣਾਇਆ ਗਿਆ। ਇਹ ਜੋ ਤਲੀਮ ਦੇ ਕਿਤਾਬ ਹੈ, ਅੱਜ ਅਸੀਂ ਇਹ ਦੇਖਿਆ ਹੈ ਫੀ ਦੇ ਡਿਪੋਜ਼ਿਟਮ ਸੰਤ ਪਾਪਾ ਜੌਨ ਪੌਲ ਦੂਜੇ ਦੇ ਰਾਹੀਂ ਜੋ ਪੇਸ਼ ਕੀਤਾ ਹੈ, ਸਾਡਾ ਵਿਸ਼ਵਾਸ ਕਿਤਨਾ ਬਹੁਮੁੱਲਾ ਵਿਸ਼ਵਾਸ ਹੈ। 2000 ਸਾਲ ਪੁਰਾਣਾ, ਯਾਨੀ 2000 ਸਾਲ ਤੋਂ ਕਲੀਸਿਆ ਦੇ ਵਿੱਚ ਰਸੂਲਾਂ ਦੇ ਰਾਹੀਂ ਦਿੱਤਾ ਗਿਆ ਇਹ ਵਿਸ਼ਵਾਸ ਨੂੰ ਨਵੇਂ ਸਿਰਿਓ ਸਾਡੇ ਸਮੇਂ ਦੇ ਲੋਕਾਂ ਨੂੰ ਸਮਝਣ ਵਾਲੇ ਭਾਸ਼ਾ ਦੇ ਵਿੱਚ ਸਾਡੇ ਸਾਹਮਣੇ ਪੇਸ਼ ਕੀਤਾ ਗਿਆ ਹੈ ਅਤੇ ਇਸ ਨੂੰ ਪੜ੍ਹਨਾ, ਇਸ ਦੇ ਮੁਤਾਬਿਕ ਦੂਸਰਿਆਂ ਨੂੰ ਸਿਖਾਉਣਾ, ਇਹ ਸਭ ਹਰ ਵਿਸ਼ਵਾਸੀ ਦੀ ਜ਼ਿੰਮੇਵਾਰੀ ਹੈ। ਮੈਂ ਵੀ ਤੁਹਾਡੇ ਅੱਗੇ ਪ੍ਰਾਰਥਨਾ ਕਰਦਾ ਹਾਂ, ਖੁਦਾ ਦੇ ਅੱਗੇ ਵੀ ਪ੍ਰਾਰਥਨਾ ਕਰਦੇ ਹਾਂ ਕਿ ਖੁਦਾ ਦੇ ਇਹ ਖਜ਼ਾਨਾ ਅਸੀਂ ਪੂਰਨ ਤੌਰ 'ਤੇ ਇਸਤੇਮਾਲ ਕਰੀਏ, ਸਮਝੇ ਅਤੇ ਇਸ ਤੋਂ ਮੁਤਾਬਿਕ ਜੀਵਨ ਪ੍ਰਾਪਤ ਕਰੀਏ। ਪਰਮੇਸ਼ੁਰ ਦੇ ਬਾਰੇ, ਪ੍ਰਭੂ ਯੇਸ਼ੂ ਦੇ ਬਾਰੇ, ਸਾਡੇ ਆਪਣੇ ਜ਼ਿੰਦਗੀ ਅਤੇ ਉਸਦੇ ਭਵਿੱਖ ਦੇ ਬਾਰੇ ਸਮਝਦਾਰੀ ਦੇ ਨਾਲ ਸਵੀਕਾਰ ਕਰਕੇ ਖੁਦਾਈ ਜੀਵਨ ਦੇ ਵਿੱਚ ਅੱਗੇ ਵਧੇ। ਇਹੀ ਅੱਜ ਸਾਡਾ ਪ੍ਰਾਰਥਨਾ ਹੈ। ਅਸੀਂ ਦੁਆ ਕਰੀਏ। ਪਿਆਰੇ ਪ੍ਰਭੂ ਜੀ, ਤੇਰਾ ਧੰਨਵਾਦ ਅਤੇ ਸ਼ੁਕਰ ਕਰਦੇ ਹਾਂ। ਵਿਸ਼ੇਸ਼ ਕਰਕੇ ਅੱਜ ਅਸੀਂ ਜੋ ਨਵਾਂ ਸੀਰੀਜ਼ ਸ਼ੁਰੂ ਕੀਤਾ ਹੈ, ਕੈਟੇਕਿਜ਼ਮ ਆਫ ਦ ਕੈਥੋਲਿਕ ਚਰਚ ਦੀ ਸਿੱਖਿਆ, ਜਿਸ ਨੂੰ ਤੇਰੀ ਮਰਜ਼ੀ ਅਤੇ ਤੇਰੇ ਤੋਂ ਮਿਲਿਆ ਜੋ ਪ੍ਰਗਟ ਹੋਇਆ ਹੈ, ਵਿਸ਼ਵਾਸ ਕਰਨ ਵਾਲੇ ਦੀ ਜੋ ਗੱਲਾਂ ਹੈ, ਇਸ ਨੂੰ ਸਹੀ ਤਰੀਕੇ ਦੇ ਨਾਲ ਪੇਸ਼ ਕਰਨ ਲਈ, ਸਵੀਕਾਰ ਕਰਨ ਲਈ, ਸਮਝਣ ਦੇ ਲਈ ਪ੍ਰਭੂ ਜੀ ਆਪਣੀ ਰੋਸ਼ਨੀ ਪ੍ਰਦਾਨ ਕਰ। ਵਿਸ਼ੇਸ਼ ਕਰਕੇ ਜਿਹੜੇ ਲੋਕ ਵਿਸ਼ਵਾਸ ਦੇ ਵਿੱਚ ਕਮਜ਼ੋਰ ਹੈ ਜਾਂ ਸਿੱਖਣਾ ਚਾਹੁੰਦਾ ਹੈ, ਪ੍ਰਭੂ ਜੀ ਉਹਨਾਂ ਸਾਰਿਆਂ ਨੂੰ ਆਸ਼ੀਸ਼ ਪ੍ਰਦਾਨ ਕਰ। ਉਤਸਾਹ ਦੇ ਨਾਲ ਇਹ ਸਿੱਖਿਆ ਦੇ ਵਿੱਚ ਹਾਜ਼ਰ ਹੋਣ ਲਈ ਅਤੇ ਇਸ ਤੋਂ ਲਾਭ ਉਠਾਉਣ ਦੇ ਲਈ ਫਜ਼ਲ ਦੇ। ਜਿਹੜੇ ਲੋਕ ਕਈ ਕਿਸਮ ਦੀ ਮੁਸ਼ਕਲਾਂ ਦੇ ਵਿੱਚ ਹੈ, ਬਿਮਾਰੀ ਦੇ ਵਿੱਚ ਹੈ, ਪ੍ਰਭੂ ਜੀ ਇਸ ਤਲੀਮ ਸਿੱਖਣ ਦੇ ਰਾਹੀਂ ਉਹਨਾਂ ਨੂੰ ਛੁਟਕਾਰਾ ਦੇ, ਪਾਪ ਬੁਰਾਈ ਵਿੱਚੋਂ, ਕਮਜ਼ੋਰੀਆਂ ਵਿੱਚੋਂ ਛੁਟਕਾਰਾ ਦੇ ਅਤੇ ਵਿਸ਼ਵਾਸ ਦੇ ਵਿੱਚ ਪਰਮੇਸ਼ੁਰ ਦੇ ਬੱਚਿਆਂ ਦੀ ਫਜ਼ਲ ਦੇ ਵਿੱਚ, ਖੁਸ਼ੀ ਦੇ ਵਿੱਚ ਜੀਉਣ ਦੀ ਵਰਦਾਨ ਦੇ। ਅਸੀਂ ਇਹ ਮੰਗਦੇ ਹਾਂ ਆਪਣੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ, ਆਮੇਨ। ਖੁਦਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇ।